नमस्कार, सांझ टीवी देख रहे सारे दर्शकों का स्वागत है। मैं रूप दोस्तों, लेडीज़ की लाइफ के अपनी फैमिली तो बाद तीन चीज़ा बड़िया इंपोर्टेंट होंदिया ने जी। वह केड़िया होंदिया ने? वह है शॉपिंग, शॉपिंग एंड शॉपिंग। बिल्कुल जी, जो शॉपिंग की गल करिए अज असी थानू लेके आए हाँ आशू की हट्टी सिनेमा रोड फगवाड़ा, जिथे कि बहुत दूरों दूरों कस्टमर जोड़े आ शॉपिंग कर आते, कि मोगा की पटियाला की जलंधर, बहुत दूरों दूरों जोड़े आ इतने कस्टमर जोड़े शॉपिंग कर आते हैं। क्यों कर आते हैं भी रीज़न थानू असी दसांगे। सब तो खास गल इत की है जी, इतने जोड़े थानू हर यूनीक जोड़े आ थानू डिज़ाइन मिलेगा, हर वरायटी मिलेगी, कपड़ा बेस्ट बेस्ट मिलेगा। और सब तो वधिया चीज़ है कि दाम जोड़े आ बहुत ही घट ने, बहुत ही ज़्यादा घट ने। सो तुसी हैरान होवोगे, तो इस तो ज़्यादा मैं गल नहीं करती, मैं थोनू अंदर जाके जावांगी तो फिर थोनू तुसी अपनी अखी वेख लो कि मैं सच बोल रही हाँ कि झूठ। सो आओ मैं थोनू करवाउंदी हाँ आशू की हट्टी की सैर, चलो चलते हाँ फिर। सो जी मैं अंदर आ गई हाँ आशू की हट्टी दे, एंटर कर चुकी हाँ, बड़ी एक्साइटेड हाँ इतों के डिजाइन देखने, इतने की वरायटी देखने, क्योंकि जिमें कि मैं थोड़ा स्टार्टिंग ही दसिया कि इतने बहुत ज़्यादा जोड़ा आ दूरों दूरों कस्टमर्स आते हैं। क्यों आते हैं? इतने की वरायटी देख के, इतने के दाम देख के। सो थानू भी असी इतने के जोड़े आ मैनेजमेंट ना भी गलबात करा, तो उन्होंने भी दसागे, तो कस्टमरस ना भी थोड़ी गलबात करवावे, ताकि थानू भी पता लग जाए कस्टमर क्यों इतने आते हैं। सैक्शन जिथे कि अनस्टिच जो कपड़ा मिलता है, तुसी अपनी मनपसंद कोई भी सूट खरीद के अपनी मनपसंद जोड़े आ टेलर तो जोड़ा है ही सिलवा सकते हो, तो वधिया डिज़ाइन का जोड़ा है सूट बनवा सकते हो। इस तो इलावा इतने होर भी बहुत कुछ मिलता है, जिमें कि इतने ब्राइडल वास्ते मिलते हैं, इतने जोड़े रेडीमेड सूट ने वह मिलते हैं, शरारा हो गया, लहंगे हो गए, होर भी ड्रैस जोड़ियाँ इतने मिलते हैं। हाले भी इतने बहुत सारे जोड़े कस्टमर जोड़े ने बैठे ने शॉपिंग कर रहे हैं, किसी के विआह आ, किसी के कोई पार्टी आ, किसी के कोई होर फंक्शन आ, हर एक फंक्शन के लिए जी इतने शॉपिंग की जाती है। तो असी कस्टमरस नाल भी थोड़ी गल करवावे, कस्टमर की ने इतने की सोच लैके, इतने जोड़े कस्टमर आते हैं क्यों आते हैं, कि उन्होंने पसंद है इतने, कि चीज़ है जी उन्होंने एड्डी दूरों जी खिंच रही आ इस शॉप में आने के वास्ते। सो मैम असी तुसी इतने शॉपिंग करने वास्ते आए, मैं तुहानू देख रही सी काफ़ी शॉपिंग कर रहे हो, तुसी इतने कदों तो आ रहे हो शॉपिंग? 2 मंथ्स हो गए सानू। ओके, तो इतने तुसी केड़ी चीज़ थानू पसंद आई है इतने आके? तुसी बाकी तुसी काफ़ी शॉपिंग की होनी बाजार के भी, होर भी कई जगह शॉपिंग की, इतने थानू केड़ी डिफरेंट चीज़ लगी? हाँ जी, वैरायटी बहुत है ते प्लस डीलिंग अच्छी करते। बिल्कुल, और जे असी प्राइस की गल करिए, क्योंकि लेडीज़ जिहड़ियां आ वो अपनी जेब का जिहड़ा है वो भी बड़ा ध्यान रखदियां ने, ते जिहड़ी जेब आ उहदा ध्यान शॉप वाले रख रहे ने? हाँ जी, हाँ जी, रीजनेबल है। हाँ जी, असी एक होर कस्टमर नाल गल करते हैं। मैम तुसी कित्थों आए ने? भोपर टांडे। ओके, एड्डी दूरों आए हो, की खास लगा इतने जिहड़ा तुसी एड्डी दूर इत्थों आए? फर्स्ट टाइम आई सी, मैनूं इत्थे दे रेट बड़े वधिया लगे, इस करके हुण मेरे फैमिली मैंबर, सारे फैमिली मैंबर मेरे आंदे आ। ओके, ते किन्ना टाइम हो गया तुहानूं आंदे नूं? मैनूं 1 ईयर हो गया। ओके, 1 साल हो गया, बड़ी वड्डी गल है, 1 साल हो गया। और आ भी कित्थों रहे ने? मोगे तो।
ਕਿੰਨੀ ਦੂਰ ਦੀ ਮਤਲਬ ਕਸਟਮਰ ਜਿਹੜੇ ਆ ਇੱਥੇ ਜਿਹੜੇ ਆ ਰਹੇ ਨੇ ਆਪਣਾ ਪੂਰਾ ਸ਼ਹਿਰ ਛੱਡ ਕੇ ਆਪਣਾ ਜਿਹੜਾ ਆ ਆਪਣਿਆਂ ਨੂੰ ਛੱਡ ਕੇ ਜਿਹੜੇ ਆ ਰਹੇ ਨੇ ਸੋ ਇਹ ਤੋਂ ਪਤਾ ਲੱਗਦਾ ਆ ਕਿ ਇਸ ਸ਼ੌਪ ਦੇ ਵਿੱਚ ਕੀ ਖਾਸ ਆ ਜਿਹੜੇ ਕਸਟਮਰ ਜਿਹੜੇ ਆ ਖਿੱਚ ਚਲੇ ਆਉਂਦੇ ਨੇ ਲਹਿੰਗੇ ਤੁਸੀਂ ਦੇਖ ਰਹੇ ਹੋ ਇੱਕ ਬ੍ਰਾਈਡਲ ਲਹਿੰਗਾ ਦੋ ਇੱਕ ਪਾਰਟੀ ਵੇਅਰ ਲਹਿੰਗਾ ਆ ਇਹ ਵੀ ਪਾਰਟੀ ਵੇਅਰ ਲਹਿੰਗਾ ਆ ਅਤੇ ਜੇ ਗੱਲ ਕਰੀਏ ਇਸ ਲਹਿੰਗੇ ਦੀ ਤਾਂ ਰੋਇਲ ਬਲਿਊ ਔਰ ਵਿਦ ਪਿੰਕ ਮੈਚਿੰਗ ਬਿਲਕੁਲ ਡਿਫਰੈਂਟ ਆ ਔਰ ਬਿਲਕੁਲ ਇੰਨੀ ਜ਼ਿਆਦਾ ਅਟਰੈਕਟਿਵ ਬੜੀ ਪਿਆਰੀ ਲੱਗ ਰਹੀ ਆ ਔਰ ਇਹ ਹੈਗਾ ਜੀ ਵਾਈਨ ਕਲਰ ਦਾ ਪਾਰਟੀ ਵੇਅਰ ਲਹਿੰਗਾ ਆ ਔਰ ਕਿੰਨਾ ਪਿਆਰਾ ਕਲਰ ਆ ਬਿਲਕੁਲ ਕਹਿ ਲਓ ਕਿ ਕਨਫਿਊਜ਼ਨ ਹੋ ਰਹੀ ਆ ਕਿ ਜੇ ਕੋਈ ਕਸਟਮਰ ਆਉਂਦਾ ਆ ਮੈਂ ਕਸਟਮਰ ਦੀ ਵੀ ਹਾਲਤ ਸਮਝਦੀ ਹਾਂ ਜੇ ਕੋਈ ਆਉਂਦਾ ਆ ਤਾਂ ਕਸਟਮਰ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਖਰੀਦਾ ਕਿ ਇਹ ਖਰੀਦਾਂ ਔਰ ਜੇ ਗੱਲ ਕਰੀਏ ਬ੍ਰਾਈਡਲ ਦੀ ਤਾਂ ਵਿਆਹ ਦਾ ਸੀਜ਼ਨ ਜਦੋਂ ਆਉਂਦਾ ਆ ਤਾਂ ਹਰ ਇੱਕ ਨੂੰ ਇਹ ਹੁੰਦਾ ਆ ਕਿ ਅਸੀਂ ਸ਼ੋਪਿੰਗ ਕਿੱਦਾਂ ਕਰੀਏ ਥੋੜ੍ਹੀ ਸ਼ੋਪਿੰਗ ਇੱਥੋਂ ਹੁੰਦੀ ਥੋੜ੍ਹੀ ਸ਼ੋਪਿੰਗ ਉੱਥੋਂ ਹੁੰਦੀ ਆ ਸੋ ਜੇ ਇੱਥੇ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜਾ ਆ ਹੋਲਸੇਲ 'ਤੇ ਜਿਹੜਾ ਆ ਸਮਾਨ ਜਿਹੜੇ ਸੂਟ ਜਿਹੜੇ ਨੇ ਹੋਲਸੇਲ 'ਤੇ ਸਾਰਾ ਸਮਾਨ ਜਿਹੜਾ ਮਿਲਦਾ ਆ ਸੋ ਉਹਦੀ ਗੱਲ ਕਰਦੇ ਕਰਦੇ ਤੁਹਾਨੂੰ ਦੱਸ ਦਈਏ ਇੱਥੇ ਲੜਕੀ ਦੇ ਲਈ ਤੁਸੀਂ ਆਪਣੀ ਜਿਹੜਾ ਸੂਟ ਇੱਥੇ ਲਹਿੰਗਾ ਖਰੀਦ ਸਕਦੇ ਹੋ ਨਾਲ ਹੀ ਜਿਹੜੇ ਰਿਸ਼ਤੇਦਾਰ ਆ ਲੈਣ ਦੇਣ ਕਰਨਾ ਆ ਉੱਥੇ ਦਾ ਸਮਾਨ ਵੀ ਇੱਥੇ ਤੁਹਾਨੂੰ ਮਿਲ ਜਾਏਗਾ 1500 'ਚ ਮੈਂ ਗੱਲ ਕੀਤੀ ਤੁਸੀਂ ਸੋਚ ਰਹੇ ਹੋਗੇ ਕਿ 1500 ਵਿੱਚ ਲਹਿੰਗਾ ਇੰਨਾ ਖਾਸ ਨਹੀਂ ਹੋਏਗਾ ਪਰ ਟੈਨਸ਼ਨ ਨਾ ਲਓ ਆ ਜਿਹੜੇ ਵੀ ਜਿੰਨੇ ਵੀ ਲਹਿੰਗੇ ਨੇ ਆ ਲੱਗੇ ਹੋਏ ਨੇ 1500 ਵਾਲੇ ਨੇ ਇਹ ਕੋਈ ਜ਼ਿਆਦਾ ਮਹਿੰਗੇ ਨਹੀਂ ਹੈ ਸਿਰਫ 1500 ਵਾਲੇ ਨੇ ਹਜ਼ਾਰਾਂ ਵਾਲੇ ਨਹੀਂ ਹੈਗੇ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ ਕਿ ਇਹ ਲਹਿੰਗੇ 1500 ਵਿੱਚ ਪਰ ਇਹ ਸੱਚ ਹੈ ਅਤੇ ਇਹ ਕਿੱਥੇ ਸੱਚ ਹੋਇਆ ਹੈ ਇਹ ਹੋਇਆ ਆ ਆਸ਼ੂ ਦੀ ਹੱਟੀ ਵਿਖੇ ਸੱਚ ਅਸੀਂ ਤੁਹਾਨੂੰ ਕਾਫੀ ਚੀਜ਼ਾਂ ਵਿਖਾਤੀਆਂ ਇੱਥੇ ਦੀ ਵਰਾਇਟੀ ਦਿਖਾ ਦਿੱਤੀ ਆ ਫਿਰ ਕਸਟਮਰ ਨਾਲ ਵੀ ਗੱਲ ਕਰਵਾਤੀ ਆ ਹੁਣ ਜੀ ਟਾਈਮ ਆਇਆ ਆ ਆਸ਼ੂ ਦੀ ਹੱਟੀ ਦੇ ਓਨਰ ਦੇ ਨਾਲ ਗੱਲ ਕਰਨ ਦੀ ਸੋ ਅਸੀਂ ਗੱਲ ਕਰਦੇ ਹਾਂ ਗੌਰਵ ਜੀ ਨਾਲ ਗੌਰਵ ਜੀ ਪਹਿਲਾਂ ਤਾਂ ਜੀ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਧੰਨਵਾਦ ਜੀ ਮੈਂ ਸਾਂਝ ਟੀਵੀ ਦਾ ਅਤੇ ਸਾਂਝ ਟੀਵੀ ਦੇ ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ ਕਰਦਾ ਜੀ ਜੋ ਤੁਸੀਂ ਮੇਰੀ ਦੁਕਾਨ 'ਤੇ ਪਹੁੰਚੇ ਜੀ ਸਰ ਪਹਿਲਾਂ ਤਾਂ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਇੱਥੇ ਮੈਂ ਕਸਟਮਰ ਨਾਲ ਗੱਲ ਕੀਤੀ ਕਸਟਮਰ ਕਾਫੀ ਦੂਰੋਂ ਦੂਰੋਂ ਜਿਹੜੇ ਇੱਥੇ ਆਏ ਹੋਏ ਨੇ ਕੋਈ ਮੋਗਾ ਤੋਂ ਆਇਆ ਹੋਏ ਕੋਈ ਕਿਤੇੋਂ ਆਇਆ ਹੋਇਆ ਆਖਿਰ ਇੱਦਾਂ ਦੀ ਕੀ ਚੀਜ਼ ਆ ਜਿਹੜੀ ਐਡੇ ਦੂਰੋਂ ਜਿਹੜੇ ਕਸਟਮਰ ਆ ਉਹਨੂੰ ਅਟਰੈਕਟਿਵ ਕਰ ਰਹੀ ਆ ਦੋ ਤੋਂ ਤਿੰਨ ਗੱਲਾਂ ਜੀ ਕੋਮਨ ਰੱਖਦੀਆਂ ਇੱਕ ਸਾਡੇ ਪ੍ਰਾਈਸ ਰੀਜ਼ਨੇਬਲ ਆ ਜੇ ਮਾਰਕੀਟ 'ਚ ਕੋਈ 1250 ਰੁਪਏ ਦਾ ਵਾ ਉਹ ਸਾਡੀ ਦੁਕਾਨ 'ਤੇ ਤੁਹਾਨੂੰ 850 ਰੁਪਏ ਦਾ ਮਿਲ ਜਾਣਾ ਦੂਜੀ ਗੱਲ ਸਾਡੇ ਕੁਆਲਿਟੀ ਅਤੇ ਤੀਜੀ ਗੱਲ ਸਾਡੀ ਸਰਵਿਸ ਸਾਡੀਆਂ ਤਿੰਨੇ ਚੀਜ਼ਾਂ ਮੇਨ ਰੱਖਦੀਆਂ ਵਾਂ ਅਤੇ ਕਸਟਮਰ ਨੂੰ ਐਡੀ ਦੂਰੋਂ ਬੁਲਾਉਂਦੀਆਂ ਜਾਂ ਐਕਟਿਵ ਕਰਦੀਆਂ ਵਾਂ ਸਰ ਜਿੱਦਾਂ ਕਿ ਇੱਕ ਇਹੀ ਸ਼ੋਪ ਹੈ ਜਾਂ ਫਿਰ ਹੋਰ ਵੀ ਇੱਥੇ ਕੋਈ ਸ਼ੋਪ ਹੈ ਜਿੱਥੇ ਕਸਟਮਰ ਜਾ ਕੇ ਸ਼ੋਪਿੰਗ ਕਰ ਸਕਦਾ ਹੈ ਸਾਡੀਆਂ ਦੋ ਸ਼ੋਪਾਂ ਜੀ ਇੱਕ ਤਾਂ ਹੈਗੀ ਹੈ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਐਕਸਿਸ ਬੈਂਕ ਦੇ ਕੋਲ ਇੱਕ ਨਾਲ ਦੇ ਬਾਜ਼ਾਰ ਜਾਂਦਾ ਜਿਹਦਾ ਬਾਜ਼ਾਰ ਦਾ ਨਾਮ ਹੈ ਸਿਨੇਮਾ ਰੋਡ ਸਿਨੇਮਾ ਰੋਡ 'ਤੇ ਵੀ ਆਸ਼ੂ ਦੀ ਹੱਟੀ ਆ ਅਤੇ ਇਹ ਵੀ ਆਸ਼ੂ ਦੀ ਹੱਟੀ ਆ ਕੁਆੜੇ ਵਿੱਚ ਦੋ ਸ਼ੋਪਾਂ ਜੀ ਸਾਡੀ ਆਸ਼ੂ ਦੀ ਹੱਟੀ ਦੇ ਨਾਮ ਦੀ ਹੈ ਜੀ ਅਤੇ ਇੱਥੇ ਸਿਰਫ ਜਿੱਦਾਂ ਹੋਲਸੇਲ ਦਾ ਕੰਮ ਹੈ ਜਾਂ ਫਿਰ ਰਿਟੇਲ ਦਾ ਕੰਮ ਵੀ ਆ ਜੀ ਦੋਨੇ ਕੰਮ ਆ ਹੋਲਸੇਲ ਪ੍ਰਾਈਜ਼ ਵੀ ਆ ਅਤੇ ਰਿਟੇਲ ਪ੍ਰਾਈਜ਼ ਵੀ ਆ ਸਾਡੇ ਦੋਨੇ ਕੰਮ ਆ ਜੀ ਦੁਕਾਨਦਾਰ ਕਾਫੀ ਸਾਡੇ ਕੋਲ ਹੋਲਸੇਲ ਰੇਟਾਂ ਦੇ ਕੱਪੜਾ ਲੈਂਦੇ ਆ ਅਤੇ ਨੋਰਮਲ ਇੱਕ ਦੋ ਸੂਟ ਲੈਣੇ ਹੁੰਦੇ ਆ ਅਤੇ ਉਹਨਾਂ ਸੂਟਾਂ ਦਾ ਨੋਰਮਲ ਰੇਟ ਆ ਜੀ
ਕੇ ਤੇ ਕਸਟਮਰ ਪੂਰੀ ਤਰ੍ਹਾਂ ਸੈਟੀਸਫਾਈਡ ਹੋ ਜਾਂਦੇ ਆ ਜਾਂ ਫਿਰ ਕੋਈ ਕਦੇ ਕੋਈ ਕੰਪਲੇਂਟ ਆਈ ਆ ਕਸਟਮਰ ਵੱਲੋਂ? ਅੱਜ ਤੱਕ ਤਾਂ ਸਾਨੂੰ 14 ਤੋਂ 15 ਸਾਲ ਹੋ ਗਏ ਕਸਟਮਰ ਦੀ ਸੇਵਾ ਦੇ ਵਿੱਚ, ਅੱਜ ਤੱਕ ਤਾਂ ਕਦੀ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ। ਜਿੱਦਾਂ ਹੁਣ ਵਿਆਹ ਸ਼ਾਦੀ ਜਦੋਂ ਹੁੰਦੀ ਆ ਤਾਂ ਇੱਥੇ ਸਾਰਾ ਕੁਝ ਪ੍ਰੋਪਰ ਜੋ ਵੀ ਸ਼ੋਪਿੰਗ ਸਾਨੂੰ ਚਾਹੀਦੀ ਹੁੰਦੀ ਆ, ਸਮਾਨ ਚਾਹੀਦਾ ਵਿਆਹ ਦੇ ਲਈ, ਸਾਰਾ ਪ੍ਰੋਪਰ ਇੱਥੇ ਮਿਲ ਜਾਂਦਾ ਜਾਂ ਫਿਰ ਇੱਥੇ ਸਿਰਫ ਪਾਰਟੀ ਵੇਅਰ ਹੀ ਕੱਪੜਾ? ਨਹੀਂ ਨਹੀਂ, ਟੋਟਲੀ ਵਿਆਹ ਸ਼ਾਦੀ ਦੀ ਕੋਈ ਵੀ ਫੰਕਸ਼ਨ ਦੀ ਸ਼ੋਪਿੰਗ ਹੁੰਦੀ ਆ ਗੁਰੂ ਘਰ ਦੀ ਜੀ ਤੋਂ, ਉਹ ਆ ਰਮਾਲਾ ਸਾਹਿਬ, ਰਮਾਲਾ ਸਾਹਿਬ ਤੋਂ ਲੈ ਕੇ ਐਂਡ ਤੱਕ ਜੋ ਤੁਹਾਨੂੰ ਚਾਹੀਦਾ ਉਹ ਸਾਡੀ ਸ਼ੋਪ 'ਤੇ ਮਿਲੂਗਾ ਜੀ। ਬਾਕੀ ਲਹਿੰਗੇ ਦੀ ਇੱਕ ਵਾਰ ਦੀ ਕੁਆਲਿਟੀ ਜਾਂ ਰੇਟ ਵਰਤ ਕੇ ਤੁਸੀਂ ਦੇਖੋ ਸਹੀ, ਇੱਕ ਵਾਰ ਰੇਟ ਦੇਖ ਕੇ, ਜਿਹੜਾ 4500 ਦਾ ਲਹਿੰਗਾ ਜਾਂ 5000 ਦਾ ਲਹਿੰਗਾ ਤੁਹਾਨੂੰ ਬਾਹਰ ਰੈਂਟ 'ਤੇ ਮਿਲ ਜਾਣਾ, ਅਸੀਂ ਉਹ 1500-2000 ਦਾ ਤੁਹਾਨੂੰ ਆਪਣਾ ਹੀ ਦੇ ਦੇਗਾ ਜੀ। ਜੋ ਸਾਡੇ ਪ੍ਰਾਈਜ਼ ਆ ਬਹੁਤ ਰੀਜ਼ਨੇਬਲ ਆ, 5% 7%, ਤੁਸੀਂ ਮਾਰਕੀਟ ਵਿੱਚ ਟਰਾਈ ਕਰਕੇ ਦੇਖੋ ਡਬਲ ਹੋ ਰਹੇ ਆ। ਫਗਵਾੜੇ 'ਚ ਚਲ ਜਾਓ, ਜਿੱਥੇ ਮਰਜ਼ੀ ਚਲ ਜਾਓ ਜੀ, ਜਲੰਧਰ, ਲੁਧਿਆਣਾ, ਜੋ ਮਰਜ਼ੀ ਚਲ ਜਾਓ, ਕੱਪੜੇ ਦੇ ਡਬਲ ਰੇਟ ਤੋਂ ਪ੍ਰਾਈਜ਼ ਮੰਗ ਰਹੇ ਆ। ਸਾਡੀ ਦੁਕਾਨ 'ਤੇ ਤੁਹਾਨੂੰ 500 ਵਾਲੀ ਚੀਜ਼ 530-35-40 ਰੁਪਏ ਵਿੱਚ ਮਿਲ ਜਾਣੀ ਆ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਆਸ਼ੂ ਦੀ ਹੱਟੀ 'ਤੇ, ਫਿਰ ਤੁਹਾਨੂੰ ਐਟੋਮੈਟਿਕਲੀ ਸਾਡਾ ਝੂਠ ਦਾ ਝੂਠ ਅਤੇ ਸੱਚ ਦਾ ਸੱਚ ਤੁਹਾਨੂੰ ਪਤਾ ਲੱਗ ਜਾਣਾ ਕਿ ਸਾਡੇ ਪ੍ਰਾਈਜ਼ ਬਿਲਕੁਲ ਰੀਜ਼ਨੇਬਲ ਆ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਅਸੀਂ ਕਿ ਆਸ਼ੂ ਦੀ ਹੱਟੀ ਇੱਕ ਸਿਨੇਮਾ ਰੋਡ 'ਤੇ ਆ, ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਇੱਕ ਵਿੱਚ ਥੋੜ੍ਹਾ ਜਿਹਾ ਬਾਜ਼ਾਰ ਦੇ ਵਿੱਚ ਆ ਕੇ ਆ। ਸੋ ਅਸੀਂ ਦੂਸਰੀ ਸ਼ੋਪ 'ਤੇ ਹੁਣ ਪਹੁੰਚੇ ਹਾਂ ਅਤੇ ਉੱਥੋਂ ਦੇ ਓਨਰ ਆਸ਼ੂ ਜੀ ਨਾਲ ਗੱਲ ਕਰਦੇ ਹਾਂ। ਆਸ਼ੂ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਧੰਨਵਾਦ ਤੁਹਾਡਾ ਜੀ। ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਕਾਫੀ ਕੁਛ ਅਸੀਂ ਗੌਰਵ ਜੀ ਨਾਲ ਗੱਲਬਾਤ ਵਿੱਚ ਤੁਹਾਨੂੰ ਪਤਾ ਲੱਗਾ, ਅਤੇ ਦੂਸਰਾ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਕਿ ਜਿੱਦਾਂ ਇੱਥੇ ਫਿਕਸ ਪ੍ਰਾਈਜ਼ ਨੇ ਜਾਂ ਫਿਰ ਜਿੱਦਾਂ ਹੁਣ ਤੁਹਾਨੂੰ ਪਤਾ ਲੇਡੀਜ਼ ਘੱਟ ਵੱਧ ਕਰਦੀਆਂ ਨੇ ਰੇਟ, ਤੁਹਾਨੂੰ ਵੀ ਪਤਾ ਆ, ਸੋ ਕੀ ਉਹਨਾਂ ਦਾ ਤੁਸੀਂ ਘੱਟ ਰੇਟ ਕਰਦੇ ਜਾਂ ਫਿਰ ਨਹੀਂ? ਨਹੀਂ, ਸਾਡਾ ਪ੍ਰਾਈਜ਼ ਹੈਗਾ ਬਿਲਕੁਲ ਹੋਲਸੇਲ ਪ੍ਰਾਈਜ਼, ਜਿਹੜੀ 500 ਚੀਜ਼ ਆਉਂਦੀ ਹੈ 530 ਰੁਪਏ ਨੂੰ 25 ਰੁਪਏ ਨੂੰ ਦੇ ਦੀਦੀ ਆ। ਅਸੀਂ ਬਾਰਗਿੰਗ ਕਰਦੇ ਨਹੀਂ, ਸਾਡੀ ਦੁਕਾਨ 'ਤੇ ਰੇਟ ਫਿਕਸ ਆ। ਫਿਕਸ ਇਸ ਕਰਕੇ ਆ, ਗਾਹਕ ਬਹੁਤ ਦੂਰੋਂ ਦੂਰੋਂ ਆਉਂਦਾ, ਕੋਈ ਅੰਮ੍ਰਿਤਸਰੋਂ, ਕੋਈ ਤਰਨ ਤਾਰਨ ਸਾਹਿਬ ਤੋਂ, ਕੋਈ ਪਟਿਆਲੇ ਤੋਂ, ਹੁਣੇ ਕਸਟਮਰ ਆਇਆ ਸੀ ਗੁਰਦਾਸਪੁਰ ਤੋਂ, ਅਗਲਾ ਆਪਣੇ ਸ਼ਹਿਰ ਛੱਡ ਕੇ ਆਉਂਦਾ ਆ ਅਤੇ ਅਗਲੇ ਨਾਲ ਬਾਰਗਿੰਗ ਕਰਦੇ, ਆਪਾਂ ਅੱਛੇ ਨਹੀਂ ਲੱਗਦੇ। ਅਸੀਂ ਜੈਨੂਅਲ ਰੇਟ ਹੋਲਸੇਲ ਰੇਟ 'ਤੇ ਰਿਟੇਲ ਕਰਦੇ ਹਾਂ, ਜੋ ਮਿਨੀਮਮ ਰੇਟ ਆ ਅਸੀਂ ਘੱਟ ਤੋਂ ਘੱਟ ਪ੍ਰਾਈਜ਼ ਰੱਖਿਆ ਆ ਕਿ ਕਸਟਮਰ ਦੀ ਦੁਬਾਰਾ ਸਾਡੇ ਕੋਲ ਰਿਪੀਟ ਆਵੇ, ਉਹ ਜਿਹੜਾ ਕਸਟਮਰ ਸਾਡੇ ਕੋਲ ਇੱਕ ਵਾਰੀ ਆਉਂਦਾ ਆ ਉਹ ਦੁਬਾਰਾ ਰਿਪੀਟ 10 ਗਾਹਕਾਂ ਨੂੰ ਹੋਰ ਲੈ ਕੇ ਆਉਂਦਾ, ਆਪਣੇ ਰਿਐਲਟੀ ਨੂੰ ਲੈ ਕੇ ਆਉਂਦਾ, ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨੂੰ ਵੀ ਸਾਡਾ ਸੁਨੇਹਾ ਦਿੰਦਾ ਕਿ ਉੱਥੇ ਰੇਟ ਵੀ ਵਰਾਇਟੀ ਵੀ, ਵਰਾਇਟੀ ਤਾਂ ਬਾਜ਼ਾਰ ਨਾਲੋਂ ਸਭ ਤੋਂ ਪਹਿਲਾਂ ਆਸ਼ੂ ਹੱਟੀ 'ਤੇ ਆਉਣੀ ਆ, ਉਹ ਸੇਲ ਜ਼ਿਆਦਾ ਆ ਸਾਡੀ ਵਰਾਇਟੀ ਐਕਚੁਅਲੀ ਨਾਲ ਆਉਣੀ ਆਉਣੀ ਆ, ਉਹ ਸਾਡੀ ਦਿਹਾੜੀ ਹਰ ਰੋਜ਼ ਮਾਲ ਨਵਾਂ ਆਉਂਦਾ, ਕੋਈ ਦਿਨ ਲਾਗਾ ਨਹੀਂ ਕਿ ਮਾਲ ਨਾ ਨਵਾਂ ਆਵੇ, ਬਾਜ਼ਾਰ ਨਾਲੋਂ ਇੱਕ ਮਹੀਨਾ ਪਹਿਲਾਂ, ਹਫ਼ਤਾ ਪਹਿਲਾਂ, ਅਤੇ ਰੇਟ ਵੀ ਬਾਜ਼ਾਰ ਨਾਲੋਂ ਬਹੁਤ ਘੱਟ ਆ ਸਾਡੇ। ਪਹਿਲੀ ਗੱਲ ਤਾਂ ਇਹੀ ਆ, ਜਿਹੜੇ ਮੇਰੇ ਕਸਟਮਰ ਰੈਗੂਲਰ ਆਉਂਦੇ ਆ ਉਹਨਾਂ ਕੋਲ ਮੇਰਾ ਕੰਟੈਕਟ ਨੰਬਰ ਤਾਂ ਸਾਰਾ ਹੈਗਾ ਹੀ ਆ। ਜਿਹੜੇ ਮੇਰੇ ਰੈਗੂਲਰ ਕਸਟਮਰ ਹਰ ਸਾਲ ਆਉਂਦੇ ਆ, ਇਸ ਸਾਲ ਕਰੋਨਾ ਦਾ ਮਹਾਂਮਾਰੀ ਕਰਕੇ ਨਹੀਂ ਆ ਹੋਇਆ ਕਈਆਂ ਕੋਲ, ਉਹ ਸਾਡਾ ਇੰਸਟਾਗ੍ਰਾਮ 'ਤੇ ਵੀ ਆਈਡੀ ਬਣੀ ਹੋਈ ਆ ਆਸ਼ੂ ਜੱਟੀ, ਫੇਸਬੁੱਕ 'ਤੇ ਵੀ ਅਸੀਂ ਸਿਰੇ ਲੋ ਲਾਈਵ ਹੋਈਦਾ, 7-8 ਤੋਂ 9 ਦੇ ਵਿੱਚ ਵਿੱਚ ਲਾਈਵ ਹੋ ਕੇ ਸਾਰੇ ਸੂਟ ਦਿਖਾਈਦੇ ਆ, ਅਤੇ ਜੇ ਹੋ ਸਕਦਾ ਆ ਅਸੀਂ ਉਹਨਾਂ ਨੂੰ ਕੋਰੀਅਰ ਵੀ ਕਰਦੇ ਹਾਂ, ਕੋਰੀਅਰ ਥਰੂ ਵੀ ਭੇਜਦੇ ਹਾਂ। ਬਾਕੀ ਸਾਡਾ ਫੇਸਬੁੱਕ 'ਤੇ ਵੀ ਹੈਗਾ ਆ ਆਸ਼ੂ ਜੱਟੀ ਫਗਵਾੜਾ, ਅਤੇ ਇੰਸਟਾਗ੍ਰਾਮ 'ਤੇ ਵੀ ਆਈਡੀ ਬਣੀ ਆ ਆਸ਼ੂ ਜੱਟੀ, ਅਤੇ ਉੱਥੇ ਸਾਨੂੰ ਫੋਲੋ ਕਰ ਲਓ ਸਕਦੀ। ਸਾਡਾ ਫੋਨ ਨੰਬਰ ਹੈਗਾ ਆ 9870214014, ਉਹ ਸਾਨੂੰ ਅਸੀਂ ਸਾਡੇ ਕੋਲ ਭਾਵੇਂ ਜੇ ਤੁਸੀਂ ਕਿਸੇ ਪ੍ਰੋਬਲਮ ਨਾਲ ਨਹੀਂ ਆ ਸਕਦੇ ਦੇਸ਼ ਵਿਦੇਸ਼ਾਂ ਦੇ ਵਿੱਚੋਂ, ਤਾਂ ਸਾਡੇ ਕੋਲ ਔਨਲਾਈਨ ਮੰਗਵਾ ਲਓ। ਇੱਥੇ ਹਰ ਇੱਕ ਫੈਸਿਲਿਟੀ ਜਿਹੜੀ ਆ ਤੁਹਾਡੇ ਵਾਸਤੇ ਅਵੇਲੇਬਲ ਨੇ, ਸੋ ਇਸ ਲਈ ਜ਼ਿਆਦਾ ਟਾਈਮ ਨਾ ਲਗਾਓ, ਨਾ ਜ਼ਿਆਦਾ ਨਾ ਸੋਚੋ, ਜਲਦੀ ਤੋਂ ਜਲਦੀ ਜਿਹੜਾ ਆ ਆਸ਼ੂ ਦੀ ਹੱਟੀ ਆਓ, ਸ਼ੋਪਿੰਗ ਕਰੋ, ਔਰ ਆਪਣੀ ਫੈਮਿਲੀ ਨੂੰ ਵੀ ਨਾਲ ਲੈ ਕੇ ਆਓ, ਆਪਣੇ ਫਰੈਂਡਸ ਨੂੰ ਨਾਲ ਲੈ ਕੇ ਆਓ, ਸਾਰੇ ਇਕੱਠੇ ਹੋ ਕੇ ਅਤੇ ਸ਼ੋਪਿੰਗ ਕਰਕੇ ਜਾਓ, ਅਤੇ ਇਹ ਗਰੰਟੀ ਅਸੀਂ ਵੀ ਲੈਂਦੇ ਹਾਂ ਕਿ ਇੱਥੇ ਦਾ ਜਿਹੜਾ ਵੀ ਤੁਹਾਡੀ ਖਰੀਦਦਾਰੀ ਹੋਵੇਗੀ ਉਹਦੇ ਵਿੱਚ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਵੇਗੀ। ਸੋ ਜਿਵੇਂ ਕਿ ਮੈਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਸੀ ਕਿ ਇੱਥੇ ਜਿਹੜਾ ਵੀ ਆਏਗਾ ਸ਼ੋਪਿੰਗ ਕਰੇ ਬਿਨਾਂ ਨਹੀਂ ਜਾ ਸਕਦਾ, ਸੋ ਮੇਰੇ ਨਾਲ ਵੀ ਕੁਛ ਇੱਦਾਂ ਦਾ ਹੀ ਹੋਇਆ। ਮੈਂ ਵੀ ਸ਼ੋਪਿੰਗ ਕਰਕੇ ਚੱਲੀ ਹਾਂ ਕਿਉਂਕਿ ਮੈਨੂੰ ਜਦੋਂ ਮੈਂ ਦੇਖ ਰਹੀ ਸੀ ਇੱਥੇ ਕਾਫੀ ਕੁਛ, ਤੁਹਾਨੂੰ ਵੀ ਸ਼ੋਪਿੰਗ ਕਰਵਾ ਰਹੀ ਸੀ ਤਾਂ ਮੇਰਾ ਮਨ ਬਣਿਆ, ਇੱਕ ਡਰੈਸ ਕਾਫੀ 2-3 ਮੈਨੂੰ ਪਸੰਦ ਆਈ ਹੈ, ਅਤੇ ਮੈਂ ਵੀ ਸੋਚਿਆ ਕਿ ਕਿਉਂ ਨਾ ਮੈਂ ਵੀ ਉਹ ਜਿਹੜੀ ਆ ਸ਼ੋਪਿੰਗ ਕਰ ਲਵਾਂ। ਸੋ ਮੈਂ ਉਹ ਡਰੈਸਸ ਜਿਹੜੀਆਂ ਖਰੀਦ ਲਈਆਂ ਨੇ, ਮੈਨੂੰ ਬੜੀਆਂ ਬਹੁਤ ਹੀ ਘੱਟ ਰੇਟ 'ਤੇ ਮੈਨੂੰ ਮਿਲ ਗਈਆਂ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਬਾਜ਼ਾਰ 'ਚ ਜਾਂਦੀ ਤਾਂ ਸ਼ਾਇਦ ਮੈਨੂੰ ਇੰਨੀਆਂ ਸਸਤੀਆਂ ਨਹੀਂ ਮਿਲਣੀਆਂ ਸੀਗੀਆਂ। ਸੋ ਥੈਂਕ ਯੂ ਆਸ਼ੂ ਦੀ ਹੱਟੀ। ਸੋ ਤੁਸੀਂ ਵੀ ਵੇਟ ਨਾ ਕਰੋ, ਕਿਤੇ ਨਾ ਜਾਓ,
ਪਲੀਜ਼ ਤੁਸੀਂ ਜਲਦੀ ਜਲਦੀ ਆਸ਼ੂ ਦੀ ਹੱਟੀ ਆਓ ਔਰ ਸ਼ੋਪਿੰਗ ਆਪਣੀ ਮਨਪਸੰਦ ਔਰ ਬਹੁਤ ਸਾਰੀ ਸ਼ੋਪਿੰਗ ਕਰਕੇ ਜਾਓ ਔਰ ਇਹ ਵਾਅਦਾ ਆ ਕਿ ਜਦੋਂ ਤੁਸੀਂ ਇੱਕ ਵਾਰ ਇੱਥੇ ਆਓਗੇ ਤਾਂ ਨਿਰਾਸ਼ ਹੋ ਕੇ ਨਹੀਂ ਜਾਓਗੇ ਸੋ ਜਲਦੀ ਜਲਦੀ ਆਓ ਔਰ ਸ਼ੋਪਿੰਗ ਕਰੋ ਅਤੇ ਆਪਣੀ ਫੈਮਿਲੀਜ਼ ਆਪਣੇ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਆਓ ਇੱਥੇ ਅਤੇ ਖੂਬ ਸਾਰੀ ਸ਼ੋਪਿੰਗ ਕਰੋ ਇੰਜੋਏ ਕਰੋ ਲਾਈਫ ਧੰਨਵਾਦ